زكاة ونتمتعوا فيها طويلة يا رب محمد وآل محمد وأجل فرج آل محمد اللهم صل على محمد وآل محمد بلند صلوات. کافی بیٹھے ہو صلوات اونچی پڑھو اللہم صلی علی محمد وآل محمد نعرہ تکبیر ہولے ہولے بولو نعرہ تکبیر نعرہ رسالت آواز تو کھولو ہی کیسے نہ نعرہ تکبیر نعرہ رسالت نعرہ حیدری حسینیت حسینیت یزیدیت اہل بیت دشمن تلانت پڑھو صلوات و جواب بولنا نہیں دعائے مالک اللہ بھائی سکندر دی محنت قبول فرماوے مولا کائنات حاضرین دی حاضری عبادت شمار فرماوے میرا گھر ہے میرا وطن ہے صرف آمنا مقصد آئی حاضری مقصد آئی کوئی غرض نہیں اجازت دیو میں چند منٹ جناب نو سونے ٹائم وچ سونی مجلس سنواواں تھوڑے کٹھے تھی بوا لالا مقصود پرسو اپنے ٹائم تے مجمع تا بناؤ ہاں سوڑے تھی بو آؤ اگاں تھی بو لالا ظفر تو ہی ذرا اوتھے تھی بو میرے جسم جی تین شامل سی سا ساوچ نجف دا شامل سی کیا آپ نہیں میں بولنا چاہی دے ابتداء مجلس سے تو ساں ابتداء بولے سو تو مر سارا ڈیں بولیں دے راسو میرے جسم جی تین میں نے ایک بھاوا میرے جسم جی تین شامل سی سا ساوچ نجف دا شامل سی کہ میں سمجھ سرات دی پلتے وی جے کو شامل سی وہ کو رحمل سی بڑی مہربانی جیو پہ سکھی رہو آباد رہو امام حسین سردار بانیان دی محنت قبول فرماویں اعوذ باللہ من الشیطان الرجیم بسم اللہ الرحمن الرحیم بلند صلوات الحمد للہ رب العالمین الصلاۃ والسلام علی اشرف الانبیاء والمرسلین نعرہ حیدری الذي قيل في شأنه وما أرسلناك إلا رحمة للعالمين بلند صلوات اونچی پڑھو چا صلی اللہ علی محمد و آل محمد اجازت ہے میں ایک دو قصیدے پڑھ سکتا ہوں بولو میں کہو یار سپیکر ہی بدھا پہ آواز ہی بالکل کوئی نہیں جی جو ہم آج کوئی نہیں چاس وہ ویٹ کدے گیا پریٹر پتہ نہیں سمجھ نہیں لگ دی کوئی سپیکر دی وہ میں نو گھور میں آدھا آواز کھولو میں نو گھور کے ویدھا پہ آ پیسے لمنن کرما لیں دی آواز کھولو خدا دے بندے میں انہوں نے بار بار آتا ہوں بھئی انہوں نے بلاؤ انہوں نے بلاؤ پچھاں کور کرے اتے تا نہیں چاڑ کے پڑھنا نا سلوات سارے پڑھو سلوات اچھی پڑھو کرما لیوں میں سلوات آتا ہوں دو بندے پڑھ دیں دو پڑھ دے ہی نہیں اے گھارے بارویں آقا دا توجہ ہے تو میرا دل چاند ہے جی میں میٹھا میٹھا سن دے بیٹھے ہو نا کسیدہ ہی بارویں آقا دا پڑھوں پڑھئے بھائی ایک اوچھا نعرہ سناو بلا نعرہ حیدری اٹیا بڑا اندہ کوئی آواز کھول پیٹرول تو گنن گیا میں کڑا سو بیا میں گتیا ماں
ਦੇਤਾ ਤਾਂ ਪੀਆ ਮਜਮਾ ਨਾਰਾ ਨਹੀਂ ਮਰਾਂਦਾ ਜ਼ਾਕਿਰ ਮਰਾਂਦੇ ਬੈਠਣ ਨਾਰਾ। ਬਸ ਕਸੀਦਾ ਸ਼ੁਰੂ ਕਰਦਾ ਵਾਈਓ, ਪੰਜ ਚਾਰ ਨੌਕਰੀਆਂ ਡੇਵਣੀਆਂ ਅਤੇ ਸਿਕੰਦਰ ਹੈ ਬਿਰਾ ਸੱਖਾ ਬਿਰਾ ਹੈ। ਅਤੇ ਇਹ ਇਸ ਮਜਲਿਸ ਦੀ ਇਬਤਦਾਈ ਅਸਾਂ ਕੀਤੀ ਆਈ, ਪਹਿਲੇ ਘਰ ਪੜ੍ਹੀ ਆਸੇ ਪਹਿਲੇ ਸਾਲ। ਅਤੇ ਬਾਬਾ ਸਜਾਦ ਜਾ ਜੀ ਇਜਾਜ਼ਤ ਦੇ, ਮੈਂ ਬਿਲਕੁਲ ਨਵਾਂ ਕਸੀਦਾ ਪੜ੍ਹਨ ਲੱਗਾ। ਜਿੱਥ ਜਿੱਥ ਬੈਠੇ ਹੋ ਬਸ ਮੇਰੇ ਵਾਸਤੇ ਕਾਫੀ ਬੈਠੇ ਹੋ, ਖੂਬਸੂਰਤ ਅੰਦਾਜ਼ ਨਾਲ ਸਮਾਤ ਫਰਮਾ ਰਹੇ ਹੋ। ਜ਼ਫਰ ਬਿਰਾ ਮੈਂ ਕਸੀਦਾ ਪੜਦਾ। ਐ ਦੁਆਵਾਂ ਹੁਣ ਸੁਣ ਮੌਲਾ ਤੇ ਕੁੱਲ ਹੁਬ ਦਾਰਾਂ ਦੀਆਂ, ਦੁਆਵਾਂ ਹੁਣ ਸੁਣ ਮੌਲਾ ਤੇ ਕੁੱਲ ਹੁਬ ਦਾਰਾਂ ਦੀਆਂ, ਦੁਆਵਾਂ ਹੁਣ ਸੁਣ ਮੌਲਾ ਤੇ ਕੁੱਲ ਹੁਬ ਦਾਰਾਂ ਦੀਆਂ, ਦੁਆਵਾਂ ਹੁਣ ਸੁਣ ਮੌਲਾ ਹੁਣ ਸੁਣ ਮੌਲਾ ਤੇ ਕੁੱਲ ਹਬ ਦਰਹ ਦਿਆ, ਮੈਨੂੰ ਵੇਖ ਤੇ ਕੁੱਲ ਹਬ ਦਰਹ ਦਿਆ। 12ਵੇਂ ਅੱਖ ਨੂੰ ਖੜਾ ਦਾਂ ਭਾਈਓ, ਤੇ ਕੁੱਲ ਹਬ ਦਰਹ ਦਿਆ, ਰਜ਼ਾਮਾ ਚਾਹਦੇ ਇਹ ਪੰਜਾਂ ਬਾਰਾਂ ਦੀਆਂ। ਅੱਛਾ ਜੀਵੋ, ਤੁਹਾਡੀ ਜ਼ਿੰਦਗੀ ਹੋਵੇ ਇਵੇਂ ਸੁਣਨਾ ਚਾਹੀਦਾ। ਖੂਬਸੂਰਤ ਅੰਦਾਜ਼ ਨਾਲ ਸਮਾਤ ਫਰਮਾ ਰਹੇ ਹੋ। ਮੈਂ ਆਪਣੀ ਹਸਰਤ, ਆਪਣੀ ਕੌਮ ਦੀ ਹਸਰਤ ਪੜ੍ਹਨ ਲੱਗਾ। ਮੈਂ ਅਗਲੀ ਦੁਆ ਮੇਰੀ ਹਸਰਤ ਗੱਲ ਕਿਣੀ ਪਿਆ ਦਾਂ, ਤੂੰ ਡੁੱਖ ਸਭ ਟਾਲ ਟਾਲ ਆ ਜਾ, ਅਲੀ ਦਾ ਲਾਲ ਲਾਲ ਆ ਜਾ, ਸਭ ਟਾਲ ਟਾਲ ਆ ਜਾ, ਅਲੀ ਦਾ ਲਾਲ ਲਾਲ ਆ ਜਾ, ਅਲੀ ਦਾ ਲਾਲ ਲਾਲ ਆ ਜਾ। ਤਸ਼ਹਿਰਾ ਤੇ ਵਿਛੇ ਨੇ ਅੱਖੀਆਂ ਤੇ ਖਿਦਮਤ ਗਾਰਾਂ ਦੀਆਂ, ਓ ਤਸ਼ਹਿਰਾ ਤੇ ਵਿਛੇ ਨੇ ਅੱਖੀਆਂ ਤੇ ਖਿਦਮਤ ਗਾਰਾਂ ਦੀਆਂ, ਤਸ਼ਾਈਆਂ ਹੁਣ ਹੋ ਗਏ ਫਕਤ ਸਰਦਾਰਾਂ ਦੀਆਂ। ਇਤੋਂ ਆਚਾ ਬਾਏ ਜੀਓ, ਤਰਾਏ ਬੰਦੇ ਦੀ ਤਰਾਏ ਬੰਦੇ ਹਨ ਜਿਹੜੇ ਨਾ ਹੱਥ ਪੈ ਖੁਲੈਂਦੇ ਨਾ ਯਾ ਅਲੀ ਪਿਆ ਦੇਣ। ਮੈਂ ਚਾਹੁੰਦਾ ਬਈ ਅਗਲੀ ਦੁਆ ਮੰਗਾਂ, ਅੱਲਾ ਕਰੇ ਉਹਨਾਂ ਦੇ ਹੱਥ ਖੁੱਲ ਪਵਨ, ਸਦਾ ਸੁਖੀ ਰਹੋ। ਇਹ ਐਸਾ ਸ਼ੇਰ ਹੈ ਜਿਹੜਾ ਮੈਂ ਸ਼ੇਰ ਹੁਣ ਪੜ੍ਹਨਾ, ਦੁਆ ਮੰਗਣੀ ਹੈ। ਇਹ ਸ਼ੇਰ ਹੈ ਮਾਤਮੀਆਂ ਵਾਸਤੇ, ਅਤੇ ਮੇਰਾ ਦਿਲ ਹੈ ਐਸੀ ਦੁਆ ਮੰਗਾਂ ਮੈਂ, ਮੈਨੂੰ ਪਿਛਲੇ ਜ਼ਾਕਿਰ ਬਿਰਾ ਹੀ ਦਾਦ ਰਹੇ ਮੈਨੂੰ ਮੇਰੇ ਬਾਅਦ। ਮੈਥੋਂ ਪਹਿਲੇ ਸਰਕਾਰ ਦੇ ਬਹੁਤ ਬੜੇ ਮਦਾ ਖਾਨ ਪੜ ਗਏ ਪੜਸਨ, ਚਾਚਾ ਗੁਲਾਮ ਸ਼ਬੀਰ ਮੇਰਾ ਛੋਟਾ ਭਾਈ, ਸਾਰੇ ਮੌਲਾ ਦੇ ਮਦਾ ਖਾਨ ਭਾਈ ਨਾਸਿਰ ਜਾਮ ਸਾਹਿਬ ਤਸ਼ਰੀਫ ਰੱਖਦੇ ਹਨ। ਅਗਲੀ ਦੁਆ ਪਿਆ ਮੰਗਦਾ, ਦੁਆ ਪਿਆਰੀ ਹੋਵੇ ਫਿਰ ਆਮੀਨ ਆਖੇ। ਅਗਲੀ ਦੁਆ ਪਿਆ ਮੰਗਦਾ, ਇਹ ਮੁਨਕਰ ਖਾਕ ਖਾਕ ਹੋਵੇ ਤੇਰਾ ਦੀਦਾਰ ਪਾਕ ਹੋਵੇ। ਸੁਭਾਨ ਅੱਲਾ ਜੀ, ਉਹ ਭਾਈ ਰਾਜ਼ੀ ਹੋ ਗਿਆ। ਮੌਲਾ ਤੁਨ ਰੰਗ ਲਾਵੇ, ਇਹ ਮੁਨਕਰ ਖਾਕ ਖਾਕ ਹੋਵੇ ਤੇਰਾ ਦੀਦਾਰ ਪਾਕ ਹੋਵੇ, ਇਹ ਮੁਨਕਰ ਖਾਕ ਖਾਕ ਹੋਵੇ ਤੇਰਾ ਦੀਦਾਰ ਪਾਕ ਹੋਵੇ, ਤੇਰਾ ਦੀਦਾਰ ਪਾਕ ਹੋਵੇ। ਸਦਮ ਸਭ ਜਾਣਦਾ ਹੈ ਮੌਲਾ ਤੂੰ ਮਾਤਮ ਤਾਰਾਂ ਦੀਆਂ, ਸਦਮ ਸਭ ਜਾਣਦਾ ਹੈ ਮੌਲਾ ਤੂੰ ਮਾਤਮ ਤਾਰਾਂ ਦੀਆਂ, ਇਹਨਾਂ ਕੋਈ ਹਸਰਤ ਨਹੀਂ ਇਹ ਕੋਠੀਆਂ ਕਾਰਾਂ ਦੀਆਂ। ਕੀ ਬਾਤ ਜੀਓ, ਸੁਭਾਨ ਅੱਲਾਹ, ਲੁਤਫ ਆ ਰਹੇ ਭਾਈ ਬੋਲੋ ਤਾਂ ਸਹੀ ਯਾਰ। ਮੌਲਾ ਆਮਣਾ ਤਾਂ ਹੀਵੇ ਆਸੋ ਤਾਂ ਜ਼ਰੂਰ ਜੀਓ। ਮੇਰੀ ਹਸਰਤ ਜਿਹੜੀ ਮੇਰੀ ਅਗਲੀ ਹਸਰਤ ਹੈ ਨਾ, ਹਸਰਤ ਬੜੀ ਖੂਬਸੂਰਤ ਹੈ। ਗੱਲ ਬਹੁ ਵੱਡੀ ਪਿਆ ਕਰੇ ਨਾ, ਮੌਲਾ ਤੁਸਾਂ ਆਵਣਾ ਤਾਂ ਹੈ, ਮੈਂ ਤੁਹਾਡੇ ਘਰ 'ਚ ਖੜ ਕੇ ਜਿਹੜੀ ਹਸਰਤ ਲੈ ਕੇ ਆਇਆ ਉਹ ਮੈਂ ਸ਼ੇਰ ਪੜ੍ਹਨਾ। ਭਾਈ ਜ਼ਫਰ ਸ਼ੇਰ ਬੜਾ ਪਿਆਰਾ ਹੈ ਜਿਹੜਾ ਮੇਰੇ ਕੋਲ ਆਪਣੀ ਜ਼ਿੰਦਗੀ ਤੋਂ ਹੀ ਢੇਰ ਪਿਆਰਾ ਹੈ। ਉਹ ਸ਼ੇਰ ਪੜ੍ਹਨ 'ਤੇ ਗੱਲ ਕਿਣੀ ਨਾ ਕਿਵੇਂ ਭਾਈ, ਕਰਮ ਹਰ ਹਾਲ ਹਾਲ ਹੋਵੇ ਸਖੀ ਆਪਾਸ ਨਾਲ ਹੋਵੇ। ਜੀਓ ਸਲਾਮ ਹੈ, ਮਿਹਰਬਾਨੀ ਹਜ਼ੂਰ ਤੁਸਾਂ ਜੀਓ
ਕੋਈ ਦੁੱਖ ਨਾ ਦੇਖੋ ਦਿਲ ਆਦਾ ਹੈ ਬਈ ਇੱਕ ਸੀਧਾ ਵੀ ਇਹ ਵੀ ਬਾਰਵੇਂ ਆਕਾ ਦਾ ਪੜੀਏ ਬੋਲੋ ਤਾਂ ਸਹੀ ਯਾਰ ਜੀਓ ਪੱਖੇ ਸੋਹਣੇ ਸੋਹਣੇ ਚੱਲਦੇ ਪੈਣ ਸੋਹਣੀ ਸੋਹਣੀ ਹਵਾ ਹੈ ਅਤੇ ਨੀਂਦਰ ਦਾ ਟਾਈਮ ਹੀ ਹੈ ਅਤੇ ਮਜਲਿਸ ਦਾ ਟਾਈਮ ਹੀ ਹੈ ਗੱਲਾਂ ਡੂਮੇ ਰਲੀਆਂ ਖੜੀਆਂ ਨੇ ਅੱਲਾ ਦੀ ਧਰਤੀ ਤੇ ਜਾ ਹੈ ਦਰਦਾ ਇੱਕ ਵਾਰ ਸੀ ਬਾਕੀ ਹੈ ਤੁਲਾ ਆਉਣ ਹੈ ਹਰ ਕਈ ਤੋਂ ਹੱਕ ਮਨਵਾਉਣ ਹੈ ਕਾਬੇ ਵਿੱਚ ਬਾਗੇਲੀ ਵਾਲੀ ਕਾਬੇ ਵਿੱਚ ਬਾਗੇਲੀ ਵਾਲੀ ਉੱਤੇ ਆਲਮ ਵਫਾ ਦਾ ਲਾਮਣ ਹੈ ਸ਼ਾਬਾਸ਼ ਸ਼ਾਬਾਸ਼ ਜੀਓ ਦੁਨੀਆ ਜੀਓ ਜੀਓ ਪਹਿਲੋ ਪਹਿਲੋ ਜੋ ਉੱਠੇ ਤੋੜੇ ਪਿਛਲੇ ਨੇ ਤਾਂ ਔਖਾ ਕਰੂੰ ਹੈਂ ਪਹਿਲੇ ਜੋ ਉੱਠੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਮਿਣ ਮਿਣ ਕਰਕੇ ਲੱਗੇ ਵੰਜੂ ਤਵਜੋ ਇਹ ਏਡਾ ਵੱਡਾ ਸ਼ੇਰ ਪੜਾ ਲਾਲਾ ਜੀ ਸਾਰੇ ਡੇਂ ਦੀ ਥਕਾਨ ਸ਼ੇਰ ਪਤਾ ਕਿਤਨੇ ਵਜੇ ਤੱਕ ਮਜਲਿਸ ਰਾਣੀ ਮੌਲਾ ਮੇਰੇ ਭਰਾ ਦੀ ਮਿਹਨਤ ਕਬੂਲ ਫਰਮਾਵੇ ਮੈਂ ਪਹਿਲੇ ਆਖਿਆ ਸਾ ਬਾਣੀ ਦੀ ਅਸੀਅਤ ਤੇ ਹਾਜ਼ਰ ਹੈ ਇਹ ਸ਼ੇਰ ਉਹਨਾਂ ਬੰਦਿਆਂ ਵਾਸਤੇ ਜਿਹੜੇ ਤਰੇ ਤਰੇ ਸਾਲ ਤੋਂ ਨਹੀਂ ਪੇ ਬੁਲੈਂਦੇ ਜ਼ਾਕਰਾਂ ਨਾਲ ਜਿੱਦਾਂ ਮੇਰੇ ਬੰਦੇ ਦੁਆਵਾਂ ਮੰਗਦੇ ਮੰਗਦੇ ਟੁਰ ਗਏ ਮੌਲਾ ਜਲਦੀ ਆਓ ਜਲਦੀ ਆਓ ਜਲਦੀ ਆਓ ਅਤੇ ਮੌਲਾ ਅਜੇ ਨਾ ਆਏ ਉਹ ਟੁਰ ਗਏ ਅਤੇ ਕਈ ਟੁਰ ਵਏ ਸਨ ਲਾਲਾ ਜੀ ਅਤੇ ਜਿਹੜਾ ਮੌਲਾ ਆਉਣਾ ਹੈ ਇੱਕ ਨੂਰੀ ਫਰਿਸ਼ਤਾ ਸੀ ਇੱਕ ਜੰਤੀ ਸਵਾਰੀ ਸੀ ਬਾਬਾ ਜੀ ਮੇਰੇ ਆਕਾ ਦੀ ਆਵਾਜ਼ ਆ ਸੀ ਫਰਿਸ਼ਤਾ ਜਿੱਥ ਜਿੱਥ ਮੇਰੇ ਜ਼ਹੂਰ ਦੀਆਂ ਦੁਆਵਾਂ ਮੰਗਣ ਵਾਲੇ ਸੁੱਤੇ ਹੋਏ ਨਾ ਹਰ ਕਬਰ 'ਤੇ ਜਾ ਮੌਲਾ ਵੰਨਿਆ ਤਾਂ ਸਹੀ ਸਰਕਾਰ ਫਰਮਾਇਆ ਸੀ ਨੇ ਜੰਤੀ ਸਵਾਰੀ ਹੀ ਹਰ ਮਰਨ ਵਾਲੇ ਦੀ ਕਬਰ 'ਤੇ ਵਾਨ ਮੌਲਾ ਤਾਂ ਕਰਨਾ ਕਿਆ ਹੈ ਆਖਣਾ ਕਿਆ ਹੈ ਮੇਰੇ ਆਕਾ ਦੀ ਆਵਾਜ਼ ਆ ਸੀ ਹਰ ਕਬਰ 'ਤੇ ਵਾਨ ਕੇ ਇਹ ਕੁਝ ਆਖੇ ਸਾਰੀ ਕਾਇਨਾਤ ਤੇ ਛਾ ਗਈ ਹੈ ਹੱਕ ਹੱਕ ਹੁੰਦਾ ਮਨਵਾ ਗਿਆ ਹੈ ਉੱਠ ਕਬਰ ਚ ਬਾਹਰ ਦੇਖ ਤਾਂ ਸਹੀ ਦੇਖ ਤਾਂ ਸਹੀ ਜਿਹਦੀ ਆਸ ਵੀ ਉਹ ਆ ਗਿਆ ਹੈ ਤੁਸੀਂ ਅੱਛਾ ਹੋ ਕੁਝ ਨਹੀਂ ਹੁੰਦਾ ਦਾਤ ਹੀ ਨਹੀਂ ਪੀਂਦੀ ਅਦਾ ਕਰਾਂ ਇੱਕ ਸਲਵਾਤ ਜੀਓ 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 ਮੇਰਾ ਦਿਲ ਹੈ ਬਈ ਇੱਕ ਸੱਤਰ ਮੈਂ ਬਜ਼ੁਰਗਾਂ ਦੀ ਪੜ੍ਹਾਂ ਪੜ੍ਹੀ ਸੱਤਰ ਮੈਂ ਪੜ੍ਹਨੀ ਹੈ ਪਰੇਸ਼ਾਨ ਤੁਸੀਂ ਹੋ ਗਏ ਭਾਵੇਂ ਜੋ ਥੋੜ੍ਹੇ ਬੈਠੋ ਇਹ ਸਾਡਾ ਘਰ ਅਤੇ ਇੱਕ ਸੱਤਰ ਬਜ਼ੁਰਗਾਂ ਦੀ ਉਹਦੇ ਬਾਅਦ ਦੋ ਹੀ ਵਹਿਣ ਕਰਨੇ ਅਤੇ ਤਾਲੇ ਬੇ ਦੁਆ ਹੋਣਾ ਇੱਕ ਸਲਵਾਤ ਔਖੇ ਸੌਖੇ ਪੜ੍ਹੋ ਐਸੀ ਪੜੋ ਜਬਤ ਆਖਣ ਦੀ ਲੋੜ ਹੀ ਨਾ ਪਵੇ ਅੱਲਾਹੁਮਾ ਸੱਲੇ ਅਲਾ
ਹਰ ਇੱਕ ਜ਼ਮਾਨਾ ਜ਼ਮਾਨਾ ਅਲੀ ਦਾ ਹੈ ਹਰ ਸਿਰ ਹਲਾਵੇ ਮੈਂ ਸਮਝਣਾ ਇਹਦੀ ਪਿਤਰੇ ਨਾਲ ਗਾਂ ਸਾਂਝੀਏ ਫੈਲਾਵੇ ਮਸਾਹਿਬ ਗਰੀਬ ਬਣ ਕੇ ਸੁਣੇ ਇਬਤਦਾਏ ਬੜੇ ਖਲੂਸ ਨਾਲ ਫੋੜੀ ਵਿਛੀਏ ਭਾਈ ਸਿਕੰਦਰ ਬਛੜੇ ਜੀਵਨੀ ਜਨਾਬ ਹਜ਼ਰਤ ਜਾਬਿਰ ਆਖੜਨ ਅਲਮਾਲ ਮੌਲਾ ਦੀ ਖਬਰ ਤੇ ਵਾਹ ਵਾਹ ਕਿਆ ਬਾਤ ਯਾਰ ਤੁਹਾਡੇ ਸੁਣਨ ਦੀ ਦਰਜਾਤ ਬੁਲੰਦਵੇਂ ਡਾਡੇ ਭੱਟੀ ਸੁਲਤਾਨ ਦੇ ਉਹਨਾਂ ਦੀ ਕਲਮ ਦਾ ਇੱਕ ਲਿਖ ਹੋਇਆ ਵਹਿਣ ਹੈ ਕੈਸੇ ਕੈਸੇ ਲੋਕ ਦੁਨੀਆਂ ਤੋਂ ਟੁਰ ਗਏ ਇਬਤਦਾਏ ਮਜਲਿਸੇ ਮੇਰਾ ਦਿਲ ਹੈ ਬਈ ਮੈਂ ਇਹੋ ਵਹਿਣ ਕਰਾਂ ਮੈਂ ਸੱਤਰ ਪੜੀਏ ਹਰ ਅਜ਼ਾਦਾਰ ਦੀ ਅੱਖ ਵਸ ਪਈ ਜਾਬਿਰ ਆਇਆ ਖੜਾ ਮੌਲਾ ਗਾਜ਼ੀ ਦੀ ਕਬਰ 'ਤੇ ਜਿਹੜਾ ਵਹਿਣ ਕੀਤਾ ਸੀ ਇਜਾਜ਼ਤ ਦਿਓ ਤਾਂ ਸੁਣਾਵਾਂ ਉੱਠੇ ਕਬਰ ਵਿੱਚੋਂ ਉੱਠੀ ਕਬਰ ਵਿੱਚੋਂ ਬਿਨ ਬਾਦੂਆਂ ਤੇ ਤੇਰੇ ਸ਼ਹਿਰ 'ਚ ਆਉਲੀਆ ਆ ਗਈ ਉਕ ਪੈਦਲ ਟੁਰਨ ਦਾ ਹੁਕਮ ਦਿੱਤਈ ਜੇ ਕੋ ਮੌਤ ਫੇਰਾ ਦੇ ਟੁਰਨ ਦਾ ਹੁਕਮ ਦਿੱਤੀ ਜੇ ਕੋ ਮੌਤ ਫੇਰਾ ਦੇ ਉੱਠੀ ਕਬਰ ਵਿੱਚੋਂ ਬਿਨ ਬਾਦੂਆਂ ਪੈਦਲ ਟੁਰਨ ਦਾ ਹੁਕਮ ਦਿੱਤਈ ਜੇ ਕੋ ਮੌਤ ਫੇਰਾ ਦੇ ਫੇਰਾ ਦੀ ਫੇਰਾ ਜੀ ਕਿਆ ਬਾਤ ਯਾਰ ਤੁਹਾਡੇ ਸੁਣ ਦੀ ਵਾਓ ਮੇਰਾ ਵਤਨ ਜੀ ਜੀ ਉਹ ਪੈਦਲ ਟੁਰਨ ਦਾ ਹੁਕਮ ਦਿੱਤਈ ਜੇ ਕੋ ਮੌਤ ਫੇਰਾ ਦੇ ਪੈਦਲ ਟੁਰਨ ਦਾ ਹੁਕਮ ਦਿੱਤਾ ਵਾਜ ਕੋ ਮੌਤ ਫੇਰਾ ਦੇ ਫੇਰਾ ਦੇ ਅਗਲੀ ਸੱਤਰ ਹੈ ਮਾਤਮੀਆਂ ਵਾਸਤੇ ਪੜਦਾ ਜ਼ਰੂਰ ਹਾਂ ਬਦਲ ਫਿਜ਼ਾ ਗਈ ਆਵਾਜ਼ ਆਈ ਏ ਮਮਨੂ ਨੇ ਤੇਰੀ ਮਿਹਨਤ ਦੇ ਤੇਰੀ ਇੱਕ ਚਾਦਰ ਰੰਗ ਰੰਗ ਲਾ ਰੋਵਣ ਜੀ ਜੀ ਮੈਂ ਨੌਕਰ ਇਤਨੀ ਇੱਕ ਦੇਰ ਲੱਗਦੀ ਹੈ ਪਿੰਨਣ ਤੇ ਮਮਨੂ ਨੇ ਤੇਰੀ ਮਿਹਨਤ ਦੇਵੋ ਤੇਰੀ ਇੱਕ ਚਾਦਰ ਰੰਗ ਲਾ ਅੱਛਾ ਨੌਕਰ ਉੱਠੀ ਕਬਰ ਵਿੱਚੋਂ ਬਿਨ ਬਾਜ਼ੂਆਂ ਦੇ ਆ ਬਾਜ਼ੂਆਂ ਦੇ ਤੇਰੇ ਸ਼ਹਿਰ 'ਚ ਆਉਲੀਆ ਆ ਗਈ
ਉਕੋ ਪੈਦਲ ਟੁਰਨ ਦਾ ਹੁਕਮ ਦਿੱਤੇ ਵਾਜ ਕੋ ਮੌਤ ਮੇਰਾ ਦੀ ਆਵਾਜ਼ ਮਮਨੂਨ ਹੈ ਤੇਰੀ ਮਿਹਨਤ ਦੇ ਤੇਰੀ ਇੱਕ ਚਾਦਰ ਰੰਗ ਰੰਗ ਲਾ ਰੰਗ ਲਾ ਇੱਕ ਵੈਣ ਪੜ ਗਈ ਤੇ ਇੱਕ ਜਾਂ ਦੋ ਬਾਬਾ ਹੋਰ ਪੜਨ ਵਾਹ ਮੇਰਾ ਵਤਨ ਇੱਕ ਲਫ਼ਜ਼ ਆਦਾ ਬਈ ਸਿਕੰਦਰ ਇਹ ਲਫ਼ਜ਼ ਬਜ਼ੁਰਗਾਂ ਦਾ ਹੈ ਚਿੱਟੀ ਡਾੜੀ ਵਾਲੇ ਬਜ਼ੁਰਗੋਂ ਲਫ਼ਜ਼ ਵੱਡਾ ਮੈਂ ਪਿਆ ਉਹਦਾ ਉਹ ਕਹਿ ਰੋਕੇ ਕੋਈ ਰੁਕੇ ਕਹਿ ਰੋਕੇ ਕੋਈ ਪਹਿਲਾ ਲਫ਼ਜ਼ ਕਹਿ ਰੋਕੇ ਕੋਈ ਰੁਕੇ ਜੈ ਰੋਕੇ ਉਹਨੂੰ ਨਹੀਂ ਪਤਾ ਜਿਹੜਾ ਰੁਕੇ ਉਹਦੀ ਰਾਤ ਵੱਧ ਪਈ ਹਾਏ ਜੈ ਰੋਕੇ ਉਹ ਕੋ ਨਹੀਂ ਪਤਾ ਜਿਹੜਾ ਰੁਕੇ ਉਹਦੀ ਰਾਤ ਵੱਧ ਪਈ ਜਿਹੜਾ ਚਲੋ ਜਿਹੜੇ ਨੀਵੇਰ ਉਹਨੇ ਹਾਲੀ ਤੁਰ ਤੁਰਨੇ ਤੇ ਬੈਠੋ ਜਿਹੜਾ ਰੁਕੇ ਉਹ ਬਾਕਿਰ ਦਾ ਬੁੱਢੜਾ ਬਾਬਾ ਜੈ ਰੋਕੇ ਉਹਦਾ ਨਾਮ ਹੈ ਹਜ਼ਰਤ ਜਾਬਰ ਇਹ ਉਹ ਜਾਬਿਰ ਏ ਜੇ ਕੋ ਪਾਕ ਮੁਹੰਮਦ ਆਖਾਈ ਜਾਬਿਰ ਤੈਂ ਮੇਰੇ ਬਾਅਦ ਪੰਜ ਇਮਾਮਾਂ ਦਾ ਜ਼ਮਾਨਾ ਵੇਖਣਾ ਹੈ ਇਹ ਉਹ ਜਾਬਿਰ ਏ ਜਿਹੜਾ ਹਦੀਸ ਕਿਸਾ ਦਾ ਰਾਵੀ ਹੈ ਇਹ ਸਾਹਮਣੇ ਆਏ ਅਕਲ ਮਾਰ ਕਿਆ ਦੇ ਕੈਦੀ ਜੰਗਲ ਜੰਗਲ ਨਹੀਂ ਰਿਹਾ ਮੌਲਾ ਬਣ ਗਈ ਗਰੀਬਾਂ ਦਾ ਕਿਵੇਂ ਬਣੇ ਮੌਲਾ ਜਾਬਿਰ ਦੀ ਆਵਾਜ਼ ਆਉਂਦੀ ਹੈ ਬਤੂਨ ਦੀ ਤਸਬੀ ਤਰੁੱਟੀ ਏ ਤੇ ਦਾਣੇ ਖਿੰਡ ਗਏ ਅੱਛਾ ਇਹ ਹੁਣ ਮੁਹੱਲਾ ਬਣ ਗਏ ਸੈਯਦਾ ਦੇ ਆਖਣ ਕੇ ਚਾਨੇ ਜਾਬਿਰਾ ਦਾ ਇੱਥੋਂ ਪੈਦਲ ਟੁਰਨ ਦਾ ਹੁਕਮ ਏ ਸੈਯਦਾ ਦੇ ਕਹਿੰਦਾ ਹੁਕਮ ਏ ਜਾਬਿਰ ਦੀ ਆਵਾਜ਼ ਆਉਂਦੀ ਏ ਕਹਿੰਦੀ ਇਸ ਨਗਰੀ ਦੇ ਦੋ ਸਰਦਾਰ ਇੱਕ ਵੱਡੇ ਇੱਕ ਛੋਟੇ ਬਾਈ ਕੰਬਰ ਜਨਾ ਖਿਸਨਾ ਇੱਕ ਵੱਡਾ ਇੱਕ ਛੋਟਾ ਸੈਯਦਾ ਦੇ ਤਾਰੁਫ ਕਰਾ ਉਹਨਾਂ ਦੇ ਨਾਂ ਦੱਸਾ ਜਾਬਿਰ ਦੀ ਆਵਾਜ਼ ਆਉਂਦੀ ਹੈ ਵੱਡੇ ਦਾ ਨਾਂ ਹੁਸੈਨ ਉਹ ਬਹੁ ਸਾਬਿਰ ਸੈਯਦਾ ਦੇ ਸਾਬਿਰ ਨਾ ਹੋਵੇ ਆਓ ਬੇਣੀ ਬਾਜ਼ਾਰੇ ਚ ਰੁਲੇ ਸਾ ਦੂਜੇ ਦਾ ਤਾਰਫ ਕਰਾਂ ਉਹ ਜਾਬਿਰ ਦੀ ਆਵਾਜ਼ ਆਉਂਦੀ ਹੈ ਦੂਜੇ ਦਾ ਨਾਮ ਹੈ ਹਜ਼ਰਤ ਅੱਬਾਸ ਉਹਦਾ ਹੁਕਮ ਇੱਥੋਂ ਸਵਾਰ ਹੋ ਕੇ ਨਹੀਂ ਲੰਘਣਾ ਇਸ ਵੇਲੇ ਬਾਏ ਕੇ ਰੋਣ ਵਾਲੇ ਲੋਕੋ ਜਿਵੇਂ ਜੋ ਮਹਾਮਲੇ ਸੁਣਦੀ ਬੈਠੀ ਆਈ ਗਾਜ਼ੀ ਦੀ ਸੈਣ ਅਕਲ ਮਾਰ ਕੇ ਆਦੀ ਸਜਾਦ ਮੈਨੂੰ ਹੁਕਮ ਨੇ ਇੱਕ ਗੱਲ ਜਾਬਿਰ ਤੋਂ ਮਾਂ ਹੀ ਪੁੱਛਦੀ ਹਾਂ ਨਾਲੇ ਜਾਬਿਰ ਨੂੰ ਆਖ ਮੇਰੇ ਮਹਾਮਲ ਦੇ ਥੱਲੇ ਆਵੇ ਤੇਰੇ ਰੋਵਣ ਦੇ ਡਾਹ ਦਾ ਲਫ਼ਸਾ ਦਾ ਜਾਬਿਰ ਨੂੰ ਮੇਰੇ ਇਮਾਮ ਹੁਕਮ ਦਿੱਤਾ ਟੁਰਦਾ ਹੋਇਆ ਮੇਰੀ ਸੈਣ ਦੇ ਮਹਾਮਲ ਦੇ ਥੱਲੇ ਆਏ ਬੀਬੀਆ ਦੀ ਜਾਬਿਰ ਉਹ ਹੁਕਮ ਸੁਣਾ ਜਿਹੜਾ ਉੱਥੇ ਸੁਣਾਏ ਜਾਬਿਰ ਦੀ ਆਵਾਜ਼ ਆਉਂਦੀ ਹੈ ਮੇਰੇ ਸਰਦਾਰ ਅੱਬਾਸ ਤੋਂ ਹੁਕਮੇ ਇੱਥੋਂ ਸਵਾਰ ਹੋ ਕੇ ਨਹੀਂ ਲੱਗਣਾ ਬੀਬੀਆ ਦੀ ਜਾਬਿਰ ਤੇਰੇ ਸਰਦਾਰ ਦਾ ਹੁਕਮ ਮੰਨ ਕੇ ਮੈਂ ਨਾ ਲਾਵਾਂ ਤੇਰੇ ਸਰਦਾਰ ਚ ਇਤਨੀ ਜੁਰਤ ਹੈ ਜੋ ਮੈਨੂੰ ਲਏ ਸੀ ਜਾਬਿਰ ਦੀ ਆਵਾਜ਼ ਆਉਂਦੀ ਇਹਦੇ ਦਾਅਵੇ ਜੋ ਪਈ ਕਰਦੀ ਹੈ ਤੂੰ ਕੋਈ ਬਤੂਨ ਦਿੱਤੀ ਹੈ ਬੀਬੀਆ ਦੀ ਮੇਰੇ ਤਾਰਫ ਦੇ ਮੌਸਮ ਗੈਨ ਉਹ ਫਿਰਾਵਾ ਮੋਈ ਮਾਇਆ ਮੇਰੀ ਉਮੀਦ ਤੋਂ ਜ਼ਿਆਦਾ ਮੁਕਾਨ ਬਸ ਆਖਰੀ ਵੈਣ ਜਨਾ ਪਤਾ ਲੱਗੇ ਯਾ ਫਿਰਾਵਾ ਮੋਈ ਜ਼ੈਨਬੇ ਬਈ ਸਿਕੰਦਰ ਖੜ ਨਹੀਂ ਸਕਿਆ ਜਾਬਿਰ ਦੌੜ ਪਿਆ ਜਾਬਿਰ ਆਦਾ ਵੈਂਦਾ ਤਾਂ ਮੌਲਾ ਅੱਬਾਸ ਦੀ ਕਬਰ ਤੇ ਪਿਆਮ ਆਦਾ ਉੱਥੋਂ ਲੰਘਿਆ ਜਿੱਥੇ ਅਕਬਰ ਦੇ ਬਾਬੇ ਦੀ ਮਜ਼ਾ ਔਰ ਮੈਂ ਡਿੱਠੇ ਅਕਬਰ ਦੇ ਬਾਬੇ ਦੀ ਮਜ਼ਾ ਔਰ ਹਲਦੀ ਪਈ ਆਈ ਮੈਂ ਰੋਕਿਆ ਮੈਂ ਆਖਿਆ ਮੌਲਾ ਉਹ ਕਬਰ ਕਿਉਂ ਬੇਚੈਨ ਹੋ ਅਕਬਰ ਦੇ ਬਾਬੇ ਦੀ ਹੌਲੇ ਹੌਲੇ ਆਵਾਜ਼ ਆਈ ਜਾਬਿਰ ਬੇਚੈਨ ਹੋਵਾਂ ਤਾਂ ਕਿਆ ਕਰਾਂ ਮੇਰੇ ਸ਼ਹਿਰ ਚ ਥੱਕ ਕੇ ਆ ਗਈ ਹੈ ਔਰ ਰੱਖ ਦਿਲ ਵਿੱਚ ਸਲਾਮਾਦਾ ਬਹੁ ਪੈਦਲ ਟੁਰੀਏ ਸ਼ਾਮ ਦੇ ਵਿੱਚ ਨਾ ਟੋਰੋ ਪੈਰ ਪੈਰ ਪਿਆ ਸਦਕੇ ਜੀ ਜੀ ਪਿਆ ਨੌਕਰਾਂ ਨੌਕਰਾਂ
ਮਲ ਤੂੰ ਇਕੂ ਜਾਨੂ ਸਮਝ ਸਮਝ ਬੇਰਾ ਸਮਝ ਬੇਰਾ ਦਾ ਆਵਾਜ਼ ਆਏ ਜਬ ਰੁਸ ਨੂੰ ਆਖ ਨਾ ਲਹਵੇ ਰੋ ਪਾਇਓ ਚਲੋ ਰੋ ਪਾਇਓ ਛੋੜੀ ਵੇਂਦਾ ਮੈਂ ਇੱਕ ਬੰਦ ਹੋਰ ਪੜਦਾ ਜਿਹੜਾ ਬੰਦੇ ਦੀ ਅੱਖ ਇਸ ਵੈਣ ਤੇ ਨਹੀਂ ਵਸੀ ਹੋ ਸਕਦਾ ਅਗਲੇ ਵੈਣ ਤੇ ਵਸ ਪਵੇ ਵਤਨ ਵਾਲਿਓ ਸੱਤ ਦਿਨ ਮਹਿਮਾਨ ਰਹੀ ਕਿਤਨੇ ਦਿਨ ਲਫਜ਼ਾਂ ਦਾ ਬਈ ਸਿਕੰਦਰ ਮੈਂ ਆਖਿਆ ਸੱਤ ਦਿਨ ਮਹਿਮਾਨ ਰਹੀ ਕਿੱਥੇ ਮਹਿਮਾਨ ਰਹੀ ਪੇਕੇ ਕਬਰਿਸਤਾਨ ਵਿੱਚ ਕਿੱਥੇ ਪੇਕੇ ਕਬਰਿਸਤਾਨ ਵਿੱਚ ਸੱਤ ਦਿਨ ਮਹਿਮਾਨ ਰਹੀ ਸੱਤਵਾਂ ਦਿਨ ਚੜਿਆ ਉੱਥਾ ਖੜੀਏ ਜਿੱਥੇ ਬੇਕਫਨ ਲਾਸ਼ਾਂ ਛੋੜ ਗਈ ਆਈ ਬੇਰਾ ਦੀ ਕਬਰ ਤੇ ਆ ਖੜੀਏ ਆਦਿ ਖੜੀਏ ਹੁਸੈਨ ਮੈਂ ਵਲੀ ਵੇਨੀਆ ਮੇਰੇ ਆਕਾ ਦੀ ਆਵਾਜ਼ ਆਉਂਦੀ ਹੈ ਭੈਣ ਮੈਂ ਤੇਰਾ ਮਸ਼ਕੂਰ ਹਾਂ ਮੈਂ ਤੇਰਾ ਮਮਨੂਨ ਹਾਂ ਬੜੇ ਅਹਿਸਾਨ ਤੇਰੇ ਆਖਰੀ ਮਿੰਨਤ ਲਈ ਵੰਜ ਬੇਸ਼ੱਕ ਲੱਗੀ ਵੰਜੇ ਕਮਰ ਬੇਰਾ ਜਿਹੜਾ ਮੈਂ ਵਹਿਣ ਕਰਦਾ ਪਿਆ ਕਈ ਮਜਲਸਾਂ ਦੀ ਮੋਹਰ ਲੱਗੀ ਹੈ ਇਸ ਵਹਿਣ ਤੇ ਮੇਰੇ ਆਕਾ ਆਖੇ ਆਖਰੀ ਮਿੰਨਤ ਲਾਈ ਵੰਜ ਵੱਤ ਲੱਗੀ ਵੰਜੇ ਬੀਬੀਆ ਦੀ ਹੁਸੈਨ ਹੁਕਮ ਕਰ ਮੇਰੇ ਆਕਾ ਦੀ ਆਵਾਜ਼ ਆਉਂਦੀ ਹੈ ਡੂਹਾਂ ਪੁੱਤਰਾਂ ਕੋ ਮਿਲੀ ਵੰਜ ਡੂਹਾਂ ਪੁੱਤਰਾਂ ਕੋ ਮਿਲੀ ਵੰਜ ਇਸ ਵੇਲੇ ਬਾਏ ਕਿ ਰੋਵਣ ਵਾਲੇ ਲੋਕਾਂ ਮੇਰੀ ਸੈਣ ਟੁਰ ਪਈ ਹੈ ਡੂਹਾਂ ਪੁੱਤਰਾਂ ਦੀਆਂ ਕਬਰਾਂ ਦੇ ਦਰਮਿਆਨ ਆ ਖੜੀਏ ਡੂਵੇਂ ਹੱਥ ਮੱਥੇ ਤੇ ਰੱਖ ਕੇ ਖੜੀਆਂ ਦੀ ਅਬਦੁੱਲਾ ਦੇ ਲਾਲ ਮਾਂ ਵੱਲੀ ਵੇਦੀ ਨੇ ਮਾਂ ਵੱਲੀ ਵੇਦੀ ਨੇ ਡੂਵਾਂ ਪੁੱਤਰਾਂ ਦੀਆਂ ਕਬਰਾਂ ਹਲੀਆਂ ਨੇ ਹੌਲੇ ਹੌਲੇ ਵਾਲਾ ਇਹ ਬਣ ਫਾਤੇ ਸ਼ਾਮ ਤੇ ਕੂਫਾ ਦੀ ਜੱਡਾ ਸ਼ਹਿਰ ਮਦੀਨੇ ਜਾਵੇ ਜੇ ਬਾਬਾ ਸਫ਼ਰ ਦੇ ਹਾਲ ਪੁੱਛੇ ਘਰ ਬਲ ਦੇ ਹਾਲ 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 ਹੁਣ ਰੁਨੇ ਹੋ ਸਾਰੇ ਜੇ ਬਾਬਾ ਸਫ਼ਰ ਦੇ ਹਾਲ ਪੁੱਛੇ ਕਰ ਬਲ ਦੇ ਹਾਲ ਬੜਾ ਸਤਰ ਹਾਏ ਦਰਬਾਰ ਦੀ ਪੇਸ਼ੀ ਨਹੀਂ ਦੱਸਣੀ ਪਿਉ ਜਾਵੇ ਰੱਸੀਆਂ ਦੇ ਤਾਗ ਆਵਾਜ਼